बैठे यारा दोस्तां ते मैं कही मैं यार ट्रैक्टर दैंत जहा लगता बनया ऐ जे कही भाऊ जिम्मे गड़ी होना दैंत जहा लगन डे ट्रैक्टर उस तो बाद कंपनी आले भी बहुत महंगे करते टायर ठीक है रेट इन्ना दुगना करता सी रिम भी दिखा दे रिम भी स्पेशल तैयार करवाया लगता है रिम भी इंदा आम जिवें इंदा कड़े तो चौड़ा रिम तैयार कीता अच्छा जी जिन्ना इंदा कड़ा चौड़ा सीगा ते उस तो आपां थोड़ा जिहा वध चौड़ा कीता रिम भी टायर जिहड़ा खिच के चढ़े इहनूं भरमी लोकां वे टायर नूं इह जिवें आपां स्पैशल चादर ते ही मोड़े सीगे ठीक है इत्थे आपां जोड़ नहीं लाया कोई ते इह अगों जिवें चौड़े हुंदे आ पिछों ते अगों आ के बरीक हो जांदे आ एवें इंदी आह वाली लाइन आ ठीक है जी ठीक ते हुण दूरों जो वीडियो देखते हो ऐ लगता जिवें लाइव व्हील हुंदा टायर दा ट्रैक्टर भी करावांगे दो टायरां ते डबई वांगू शेखां तरह अच्छा जी गड्डियां भी करावांगे ठीक है ते गड्डियां ते हुण मेन जे गड्डियां ते असीं वर्क करदे पए आ हां ते हुण गड्डी कई वारी चलाउंदे आ पुट्ठी भी हो जांदी आ ठीक है बाकी ओह हुण नैक्सट मंथ वीडियो पावांगे नैट ते बाकी इक अपना चैनल दा रैबल व्लॉग्स ओके उत्थे मैं पाउंदा रहिंदा व्लॉग ते उत्थे बस इक अद्धे दिन च वीडियो आ जाऊगी गड्डी आपां किवें इत्थे क्लास लाई दी आपदी अच्छा अच्छा ते हुण गड्डी ते भी वर्क चलदा ना कुछ कमियां पेशियां होंदियां भी जदों आपां गड्डी चकाउणे आ भी की डिफिकल्टी आउंदियां सानूं अपना गड्डी चकाउण दे विच ओह हजे हल हुंदियां करदे पए आ बाकी 6 कु महीनिया तक ठीक है भाई पूरा प्रोफेशनली फिर आपां इस लाइन च आ जावे इस लाइन ट्रैक्टर भी दो टायरां ते चलावा करांगे हांजी ते ट्रैक्टर दा थोड़ा जिहा वर्क उस हिसाब नाल अगले इहदे हिस्से दा करांगे ठीक है दो टायरां दे वधिया चले टुटे ना कुछ हांजी हांजी ते कोई नहीं बाकी स्टंट फिर नवे तरीके दे तां सत श्री अकाल दोस्तों पिछले दिनां च ना इस ट्रैक्टर दे बहुत चर्चे सीगे जिहदा सब तों पहलां जिहड़ी मेन देखिआ जांदा कि ओगर तों ते बाकी जिहड़ी डिजाइन हैगा बहुत ही बाकमाल आ ते काफ़ी तुसीं इंस्टा ते भी देख रहे हो वीडियो ते काफ़ी क्लिप देख रहे हो ते पूरे चर्चे है कि वाकई डिजाइन ही बहुत वधिया कीता नाल अपने है बाई तरम जी बाई सत श्री अकाल जी सत श्री अकाल बाई ते बाई जी उन्होंने डिजाइनिंग की है बाई उन्हों का जिहड़ा पूरा इस ट्रैक्टर नूं तैयार करन ते एक पूरी टीम वर्क लगा पूरा वड्डा वो गलबात करांगे की इहदे विच खास क्यों ये तैयार किया गया ते की इहनां दा मंतव की है ट्रैक्टर नूं तैयार करन दा ਬਾਈ ਜੀ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਆਪਣੀ ਪੂਰੀ ਟੀਮ ਤੁਹਾਡੀ ਦੀ ਹਾਂਜੀ ਹਾਂਜੀ ਬਾਈ ਹਾਂਜੀ ਬਈ ਟੀਮ 'ਚ ਐਂ ਆ ਵੀ ਜਿਵੇਂ ਇੱਕ ਬਾਈ ਆਪਣਾ ਸਿਮਾ ਸਿੱਧੂ ਆ ਹਾਂਜੀ ਤੇ ਇੱਕ ਮੈਂ ਆ ਬਸ ਟੀਮ ਸਾਡੀ ਦੋ ਜਣੇ ਦੀ ਆ ਠੀਕ ਹੈ ਤੇ ਡਿਜ਼ਾਈਨਿੰਗ ਸਾਰੀ ਉਹ ਕਰਦੇ ਆ ਗਰਾਊਂਡ ਲੈਵਲ ਤੇ ਵਰਕ ਮੈਂ ਕਰਦਾ ਆ ਜਿਹੜਾ ਮਿਸਤਰੀਆਂ ਵਗੈਰਾ ਤੋਂ ਜਿੰਨਾ ਕਰਾਉਣਾ ਹੁੰਦਾ ਕੰਮ ਹਾਂਜੀ ਤੇ ਕੰਪਿਊਟਰਾਈਜ਼ ਕੰਮ ਸਾਰਾ ਬਾਈ ਕਰਦੇ ਨੇ ਠੀਕ ਹੈ ਬਾਈ ਤੇ ਐਂ ਸੀ ਬਾਈ ਤੇ ਬਾਈ ਜਿਹੜਾ ਇਹ ਟਰੈਕਟਰ ਤਿਆਰ ਕਰਨ ਦਾ ਇਹ ਸ਼ੌਂਕ ਸੀ ਕੋਈ ਜਾਂ ਵੈਸੇ ਹੀ ਕਰ ਲਿਆ ਵੀ ਵੈਸੇ ਬੈਠਿਆਂ ਬੈਠਿਆਂ ਨੇ ਤਿਆਰ ਕਰ ਲਿਆ ਜਾਂ ਇਹਦਾ ਕੋਈ ਮੰਤਵ ਆ ਕੋਈ ਖਾਸ ਆਉਣ ਵਾਲੇ ਟਾਈਮ 'ਚ ਕੰਮ ਕਰਨਾ ਜਿਹੜਾ ਨਹੀਂ ਨਹੀਂ ਬਾਈ ਸ਼ੌਂਕ ਹੀ ਸੀਗਾ ਮੇਨ ਤਾਂ ਬਾਈ ਨੂੰ ਵੀ ਸ਼ੌਂਕ ਸੀ ਬਾਈ ਤੋਂ ਬਾਅਦ ਮੈਨੂੰ ਸ਼ੌਂਕ ਪੈ ਗਿਆ ਠੀਕ ਹੈ ਤੇ ਅਸੀਂ ਸ਼ੌਂਕ ਇਹ ਸੀ ਵੀ ਡਿਫਰੈਂਟ ਚੀਜ਼ ਬਣਾਉਣੀ ਹੈ ਕੋਈ ਹਾਂ ਵੀ ਹੁਣ ਟਰੈਕਟਰ ਬਹੁਤ ਮੇਰੇ ਵੀਰ ਭਰਾ ਵਾਧੂ ਮੋਡੀਫਾਈ ਕਰੀ ਜਾਂਦੇ ਟਰੈਕਟਰ ਤੇ ਪਰ ਉਹ ਦੂਰੋਂ ਲੱਗਦਾ ਵੀ ਹਾਂ ਵੀ ਫਲਾਨਾ ਟਰੈਕਟਰ ਆ ਫਲਾਨਾ ਟਰੈਕਟਰ ਆ ਹੁਣ ਵੇਖਣ ਆਪਣਾ ਲੋਕ ਛੜਕਦੇ ਜਾਂਦਾ ਇਹ ਕਹਿਣ ਵੀ ਇਹ ਟਰੈਕਟਰ ਕਿਹੜਾ ਆ ਹਾਂ ਜਿਵੇਂ ਮੈਂ ਉਹੀ ਗੱਲ ਕਰਨੀ ਸੀ ਸਭ ਤੋਂ ਪਹਿਲਾਂ ਨਾਮ ਤੋਂ ਹੀ ਸ਼ੁਰੂ ਕਰ ਲਈਏ ਆਪਾਂ ਫੇਰ ਹੀ ਆਪਾਂ ਪਿੱਛੇ ਨੂੰ ਚੱਲਾਂਗੇ ਇਹ ਨਾਮ ਜਿਹੜਾ ਰੱਖਿਆ ਨਾਮ ਬੜਾ ਇੱਕ ਬਾਕਮਾਲ ਵੱਖਰਾ ਜਿਹਾ ਹੈ ਨਾ ਸੋਚਿਆ ਹੀ ਨਹੀਂ ਹੁੰਦਾ ਕਿਸੇ ਨੇ ਡਰਦਾ ਹੀ ਆ ਬੰਦਾ ਇਸ ਨਾਮ ਤੋਂ ਹੀ ਡਰਦਾ ਵਾ ਹੈ ਨਾ ਇਹ ਰੱਖਣ ਦਾ ਕਾਰਨ ਬਈ ਇਹ ਬਾਈ ਬਸ ਵੈਸੇ ਹੀ ਉਹ ਬੈਠੇ ਯਾਰਾਂ ਦੋਸਤਾਂ 'ਚ ਤੇ ਮੈਂ ਕਹੀ ਮੈਂ ਯਾਰ ਟਰੈਕਟਰ ਦੈਂਤ ਜਿਹਾ ਲੱਗਦਾ ਬਣਿਆ ਐ ਜੇ ਕਹੀ ਮੈਂ ਭਾਊ ਜਿਵੇਂ ਗੜੀ ਹੋਣਾ ਦੈਂਤ ਜਿਹਾ ਲੱਗਣ ਡਿਆ ਟਰੈਕਟਰ ਅੱਛਾ ਅੱਛਾ ਠੀਕ ਹੈ ਉਹ ਮੁੰਡਾ ਮੁੰਡਾ ਆਉਂਦਾ ਦੈਂਤ ਨੂੰ ਨਾ ਉੱਗਰ ਆਉਂਦੇ ਆ ਆਪਣਾ ਅਸੀਂ ਨਾ ਅਸਲ 'ਚ ਗਾਣਾ ਲਿਖਦੇ ਪਏ ਸੀਗੇ ਟਰੈਕਟਰ 'ਤੇ ਹੀ ਗਾਣਾ ਹੈਗਾ ਉਹ ਗਾਣਾ ਆਊਗਾ ਠੀਕ ਹੈ ਉਦੋਂ ਅਸੀਂ ਮੈਂ ਕਿਹਾ ਵੀ ਕੋਈ ਡਿਫਰੈਂਟ ਜਿਹਾ ਨਾਂ ਰੱਖਣਾ ਆਪਾਂ ਤੇ ਇੱਕ ਆਪਣਾ ਟਰੈਕਟਰ ਦੈਂਤ ਵਰਗਾ ਬਣ ਗਿਆ ਤੇ ਉਹ ਆਉਂਦਾ ਉੱਗਰ ਕਹਿੰਦੇ ਦੈਂਤ ਨੂੰ ਮੈਂ ਕਿਹਾ ਠੀਕ ਆ ਫਿਰ ਉੱਗਰ ਰੱਖਤਾ ਬਾਈ ਆਪਾਂ ਨਾਂ ਤੇ ਇੱਥੇ ਮੈਂ ਇੱਕ ਗੱਲ ਹੋਰ ਵੀ ਕਲੀਅਰ ਕਰ ਦੇਣਾ ਚਾਹੁੰਦਾ ਜਿਵੇਂ ਉੱਗਰ ਨਾਂ ਰੱਖਿਆ ਨਾ ਜਿਵੇਂ ਗੀਤਕਾਰ ਹੁੰਦੇ ਆ ਜਿਹੜੇ ਚੰਗੇ ਸੁਲਝੇ ਵੇ ਗੀਤਕਾਰ ਉਹ ਵਿੱਚ ਇੰਗਲਿਸ਼ ਸ਼ਬਦ ਬੜੇ ਵਰਤਦੇ ਹੁੰਦੇ ਆ ਜਿਵੇਂ ਸਿੱਧੂ ਮੂਸੇਵਾਲਾ ਸੀ ਬੱਬੂ ਮਾਨ ਬਾਈ ਜਾਂ ਹੋਰ ਵੀ ਕਾਫੀ ਆ ਤੇ ਬਾਈ ਹੁਣੀ ਵੀ ਉਸ ਕੈਟੇਗਰੀ 'ਚ ਹੀ ਆ ਵੈਸੇ ਹੈ ਨਾ ਬਾਈ ਲਾਈਨ ਤੁਹਾਡੀ ਵੈਸੇ ਉਹ ਆ ਹਾਂ ਪ੍ਰੋਫੈਸ਼ਨਲ ਸਾਡੀ ਲਾਈਨ ਉਹ ਆ ਇਹ ਤਾਂ ਸ਼ੌਂਕ ਨੂੰ ਅਸੀਂ ਸਟੰਟ ਵਗੈਰਾ ਜਿੰਨੇ ਵੀ ਆ ਉਹ ਕਰਾ ਲਈਦੇ ਆ ਉਹਦੇ ਕਰਕੇ ਤੁਸੀਂ ਵੀ ਫਿਰ ਉਸ ਲੈਵਲ ਤੋਂ ਹੀ ਨਾਮ ਕੱਢ ਲਿਆ ਇੱਕ ਹੈ ਨਾ ਉਹ ਉੱਗਰ ਕੱਢ ਲਿਆ ਹਾਂਜੀ ਬਾਈ ਠੀਕ ਹੈ ਠੀਕ ਹੈ
ਤੇ ਓਗਰ ਦਾ ਜਿਹੜਾ ਇਹਦਾ ਜਿਹੜੀ ਆ ਡਿਜ਼ਾਈਨਿੰਗ ਕੀਤੀ ਆ ਬਈ ਇਹ ਡਿਜ਼ਾਈਨਿੰਗ ਖੁਦ ਕੀਤੀ ਆ ਤੇ ਕਿੰਨੇ ਟਾਈਮ 'ਚ ਕੀਤੀ ਪਹਿਲਾਂ ਡਿਜ਼ਾਈਨਿੰਗ ਜੇ ਟਾਈਮ ਲਾਇਆ ਜਾਵੇ ਕਿੰਨਾ ਲਾਇਆ ਇਹ 'ਤੇ ਡਿਜ਼ਾਈਨਿੰਗ ਜਿਵੇਂ ਆਪਣਾ ਬਾਈ ਤਾਂ ਤੁਹਾਨੂੰ ਦੱਸਿਆ ਕਿ ਸੀਮਾ ਬਾਈ ਆਪਣੇ ਬਾਹਰ ਨੇ ਹਾਂਜੀ ਅਤੇ ਅਮੈਰੀਕਾ 'ਚ ਨੇ ਉਹ ਗੱਡੀਆਂ ਦੇਖਦੇ ਹੁੰਦੇ ਆ ਉੱਧਰ ਜ਼ਿਆਦਾਤਰ ਜਿਵੇਂ ਇੱਕ ਨਾ ਵਿੰਟੇਜ ਕਾਰਾਂ ਹੁੰਦੀਆਂ ਐਵੇਂ ਉੱਥੋਂ ਆਪਾਂ ਡਿਜ਼ਾਈਨਿੰਗ ਇਹ ਤਿਆਰ ਕੀਤੀ ਸੀਗੀ ਅੱਛਾ ਜੀ ਅਤੇ ਡਿਜ਼ਾਈਨਿੰਗ ਤੇ ਮੇਰੇ ਹਿਸਾਬ ਨਾਲ 15 ਕੁ ਦਿਨ ਲੱਗੇ ਹੋਣਗੇ ਸਾਨੂੰ ਜਦੋਂ ਅਸੀਂ ਸੋਚਿਆ ਤੇ ਥੋੜਾ ਜਿਹਾ ਇਹਨੂੰ ਫਿਰ ਪ੍ਰੈਕਟੀਕਲੀ ਲਿਆਂਦਾ ਕੰਮ ਦੇ ਵਿੱਚ ਫਿਰ ਅੰਦਰੋਂ ਥੋੜਾ ਜਿਹਾ ਨਾ ਸਾਨੂੰ ਇੱਕ ਪ੍ਰੋਬਲਮ ਇਹ ਸੀ ਵੀ ਜੇ ਤਾਂ ਆਪਾਂ ਵੈਸੇ ਹੀ ਨੋਰਮਲ ਟਰੈਕਟਰਾਂ ਵਾਂਗੂ ਸ਼ੋਅ ਬਣਾਉਣੀ ਹੋਵੇ ਤਾਂ ਸੌਖੀ ਬਣ ਜਾਂਦੀ ਆ ਇਹਨੂੰ ਹੁਣ ਚੁਕਾਉਣਾ ਆਪਾਂ ਟਰੈਕਟਰ ਨੂੰ ਅੱਛਾ ਥੋੜੀ ਜਿਹੀ ਆਪਾਂ ਮਜ਼ਬੂਤ ਬਣਾਉਣੀ ਸੀ ਹਾਰਡ ਬਣਾਉਣੀ ਸੀ ਥੋੜੀ ਜਿਹੀ ਠੀਕ ਹੈ ਇਸ ਕਰਕੇ ਇਹਦੇ ਅੰਦਰ ਫਰਮੇ ਬਣਾਏ ਸੀ ਫਿਰ ਠੀਕ ਹੈ ਤੇ ਹੁਣ ਇਹ ਬਹੁਤ ਮਜ਼ਬੂਤ ਬਣੀ ਆ ਤੇ ਹੁਣ ਮੇਰੇ ਹਿਸਾਬ ਨਾਲ ਵੀ ਜੇ ਆਪਾਂ ਅੱਗੇ ਇਹਦੇ ਮੂੰਹ ਨਾਲ ਟੋਜਰ ਪਾ ਕੇ ਭਾਵੇਂ ਟਰੈਕਟਰ ਖਿੱਚ ਲਈਏ ਵੀ ਸ਼ੋਅ ਨਹੀਂ ਜਲਦੀ ਠੀਕ ਆ ਬਾਈ ਠੀਕ ਆ ਤੇ ਬਾਈ ਜਿਵੇਂ ਆਉਣ ਵਾਲਾ ਟਾਈਮ ਜਿਹੜਾ ਵਾ ਹੁਣ ਟੂਰਨਾਮੈਂਟ ਸਟਾਰਟ ਹੋਣ ਵਾਲੇ ਆ ਹਾਂਜੀ ਤੇ ਆਉਣ ਵਾਲੇ ਟਾਈਮ 'ਚ ਫਿਰ ਇਹ ਜਿਵੇਂ ਬਾਈ ਮਾਲੇ ਵਾਲੇ ਦੇ ਸਟੰਟ ਦੇਖਣ ਨੂੰ ਮਿਲਦੇ ਟੂਰਨਾਮੈਂਟਾਂ ਦੇ ਆਪਣਾ ਵੀ ਇਹ ਟਰੈਕਟਰ ਦਿਸੂਗਾ ਫਿਰ ਹਾਂ ਹਾਂ ਬਾਈ ਜ਼ਰੂਰ ਇਹ ਓਪਨ ਆ ਹੁਣ ਕੰਮ ਹਾਂ ਕੰਮ ਪਹਿਲਾਂ ਬੰਦ ਸੀ ਹੁਣ ਓਪਨ ਆ ਅੱਛਾ ਬਾਈ ਵੀ ਪਹਿਲਾਂ ਵੀ ਮੁੰਡਿਆਂ ਦੇ ਫੋਨ ਆਉਂਦੇ ਹੁੰਦੇ ਸੀ ਬਾਈ ਯਾਰ ਸਟੰਟ ਕਰਾਉਣੇ ਆ ਉਦੋਂ ਥੋੜਾ ਜਿਹਾ ਸ਼ਡਿਊਲ ਬਿਜ਼ੀ ਹੁੰਦਾ ਸੀਗਾ ਫਿਰ ਲੋਕਾਂ ਨੇ ਪਿਆਰ ਹੀ ਇੰਨਾ ਦਿੱਤਾ ਬਾਈ ਹੁਣ ਜਾਣਾ ਹੀ ਪੈਣਾ ਕਰਨਾ ਜਾਣਾ ਹੀ ਪੈਣਾ ਤੇ ਹੁਣ ਕਿਤੇ ਵੀ ਜੇ ਸਟੰਟ ਹੋਣ ਕਰਨਗੇ ਤੇ ਆਪਾਂ ਨੂੰ ਕੰਟੈਕਟ ਜ਼ਰੂਰ ਕਰੋ ਕੋਈ ਨਹੀਂ ਪਹੁੰਚਾਂਗੇ ਕਰਾਉਣ ਜ਼ਰੂਰ ਹਾਂ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਆ ਬਾਕੀ ਬਾਈ ਦਾ ਜਿਹੜਾ ਮੇਨ ਹੈਗਾ ਇੰਸਟਾ ਤੇ ਉੱਥੇ ਸੰਪਰਕ ਕਰ ਸਕਦੇ ਆ ਨੰਬਰ ਵੀ ਉੱਥੇ ਪਿਆ ਵਾ ਤੇ ਇਸ ਤੋਂ ਬਾਅਦ ਬਾਈ ਆ ਜੇ ਗੱਲ ਆ ਟਾਇਰਾਂ ਦੀ ਹਾਂਜੀ ਟਾਇਰ ਵੀ ਤੂੰ ਜਿਵੇਂ ਨਾਮ ਵੱਡਾ ਰੱਖਿਆ ਟਾਇਰ ਵੀ ਓਡੇ ਵੱਡੇ ਪਾਈ ਬੈਠੇ ਹਾਂਜੀ ਬਟ ਟਾਇਰ ਅਸੀਂ ਇਹ ਮੰਗਾਏ ਸੀ ਸਪੀਡਵੇ ਤੋਂ ਅੱਛਾ ਜੀ ਤੇ ਇਹ ਦੇਖੇ ਸੀਗੇ ਬਾਈ ਨੇ ਬਾਹਰ ਹੀ ਦੇਖੇ ਸੀਗੇ ਹਾਂਜੀ ਮੈਨੂੰ ਵੀ ਆਇਆ ਸੀ ਮੈਂ ਜਹਾਜ਼ਾਂ ਵਾਲੇ ਟਾਇਰ ਪਾਈਏ ਕੋਈ ਹਾਂ ਤੇ ਫਿਰ ਉਦੋਂ ਇਹ ਮੰਗਾਏ ਸੀ ਉਹਨੂੰ ਸਾਲ ਹੋ ਗਿਆ ਠੀਕ ਹੁਣ ਤਾਂ ਟ੍ਰੈਂਡ ਚੱਲ ਪਿਆ ਹੁਣ ਮੁੰਡੇ ਸਾਰੇ ਪਾਈ ਜਾਂਦੇ ਠੀਕ ਹੈ ਬਾਈ ਤੇ ਇਹ ਟਾਇਰਾਂ ਦਾ ਜੇ ਹੁਣ ਕਾਫੀ ਵੀਰਾਂ ਨੇ ਜਿਹੜੇ ਸ਼ੌਂਕੀ ਬੰਦੇ ਹੁੰਦੇ ਆ ਨਾ ਸ਼ੌਂਕੀ ਬੰਦਿਆਂ ਦਾ ਕੀ ਹੁੰਦਾ ਯਾਰ ਉਹ ਪਤਾ ਕਰਦੇ ਵੀ ਟਾਇਰ ਕਿੰਨੇ ਕੁ ਦਾ ਹੋਊਗਾ ਕਈ ਵਾਰ ਇਹ ਵੀ ਹੁੰਦਾ ਵਾ ਵੀ ਬੰਦਾ ਗਲਤ ਜਗ੍ਹਾ ਫਸ ਜਾਂਦਾ ਮਹਿੰਗਾ ਵੀ ਪੈ ਜਾਂਦਾ ਵਾ ਇਹ ਵੱਖਰੀ ਜਿਹੀ ਚੀਜ਼ ਹੁੰਦੀ ਹੈ ਜਿਹੜੀ ਇਹਦਾ ਰੇਟ ਆਪਦੀ ਮਰਜ਼ੀ ਜਿਹਦਾ ਲੱਗ ਜਾਂਦਾ ਹਾਂਜੀ ਬਾਈ ਹੁਣ ਜਿਵੇਂ ਮੇਨ ਤਾਂ ਮੈਂ ਹੁਣ ਮੈਨੂੰ ਐਨ ਐਕਚੁਅਲ ਪਤਾ ਨਹੀਂ ਵੀ ਕਿਹੜੀਆਂ ਦੁਕਾਨਾਂ ਤੇ ਸੇਲ ਹੁੰਦੇ ਆ ਜਿਹੜਾ ਆਪਾਂ ਸਿੱਧਾ ਫੈਕਟਰੀ 'ਚੋਂ ਟਾਇਰ ਲੈ ਕੇ ਆਉਂਦਾ ਸੀਗਾ ਅੱਛਾ ਜੀ ਹਾਂਜੀ ਤੇ ਕਿੰਨੇ ਦਾ ਪਿਆ ਸੀ ਇਹ ਉਦੋਂ ਸਾਨੂੰ ਆਈ ਥਿੰਕ ਵੀ 22,000 ਦੇ ਨੇੜੇ ਤੇੜੇ ਉਦੋਂ ਪਏ ਸੀ ਟਾਇਰ ਜੋੜੀ ਠੀਕ ਹੈ ਤੇ ਉਸ ਤੋਂ ਬਾਅਦ ਕੰਪਨੀ ਵਾਲਿਆਂ ਵੀ ਬਹੁਤ ਮਹਿੰਗੇ ਕਰਤੇ ਸੀ ਟਾਇਰ ਠੀਕ ਹੈ ਤੇ ਰੇਟ ਇੰਨਾ ਦੁੱਗਣਾ ਕਰਤਾ ਸੀਗਾ ਤੇ ਇਹਦਾ ਰਿਮ ਵੀ ਦਿਖਾ ਦਈਏ ਰਿਮ ਵੀ ਇਹਦਾ ਬਾਈ ਤੁਸੀਂ ਸਪੈਸ਼ਲ ਤਿਆਰ ਕਰਵਾਇਆ ਲੱਗਦਾ ਹਾਂ ਬਾਈ ਰਿਮ ਵੀ ਇਹਦਾ ਆਮ ਜਿਵੇਂ ਇਹਦੇ ਕੜੇ ਤੋਂ ਚੌੜਾ ਰਿਮ ਤਿਆਰ ਕੀਤਾ ਅੱਛਾ ਜਿੰਨਾ ਇਹਦਾ ਕੜਾ ਚੌੜਾ ਸੀਗਾ ਹਾਂ ਤੇ ਉਸ ਤੋਂ ਆਪਾਂ ਥੋੜਾ ਜਿਹਾ ਵੱਧ ਚੌੜਾ ਕੀਤਾ ਰਿਮ ਵੀ ਟਾਇਰ ਜਿਹੜਾ ਖਿੱਚ ਕੇ ਚੜੇ ਇਹਨੂੰ ਭਰਮੀ ਲੁੱਕ ਆਵੇ ਟਾਇਰ ਨੂੰ ਠੀਕ ਹੈ ਬਾਈ ਠੀਕ ਹਾਂਜੀ ਬਾਈ ਤੇ ਇਸ ਤੋਂ ਬਾਅਦ ਜਿਹੜੀ ਸ਼ੋਅ ਆ ਬਾਈ ਇਹ 'ਚ ਜਿਹੜਾ ਇਹ ਯੂਜ਼ ਕੀਤਾ ਗਿਆ ਮਟੀਰੀਅਲ ਕਾਫੀ ਹੈਵੀ ਆ ਹਨਾ ਜਿਵੇਂ ਤੁਸੀਂ ਕਹਿੰਦੇ ਵੀ ਇਹ ਖਿੱਚੀ ਨਹੀਂ ਜਾਣੀਗੀ ਹਾਂਜੀ ਇੱਕ ਤਾਂ ਆਪਾਂ ਟੈਸਟਡ ਚਾਦਰ ਯੂਜ਼ ਕੀਤੀ ਸੀ ਸਾਰੀ ਅੱਛਾ ਜਿਹਨੂੰ ਜੰਗਾਲ ਬਹੁਤ ਘੱਟ ਪੈਂਦਾ ਆ ਹਾਂ ਤੇ ਦੂਜਾ ਇਹਦੇ 'ਚ ਫਰੇਮ ਬਣਾਏ ਸੀਗੇ ਠੀਕ ਹੈ ਵੀ ਜਿਵੇਂ ਹੁਣ ਸ਼ੋਅ ਨੂੰ ਤੁਸੀਂ ਖਿੱਚ ਕੇ ਜਿੰਨਾ ਮਰਜ਼ੀ ਖਿੱਚੀ ਜਾਓ ਇਹ ਸ਼ੋਅ ਨਹੀਂ ਹਲਦੀ ਠੀਕ ਹੈ ਹਾਂ ਤੇ ਬਈ ਇਹਦਾ ਹੁਣ ਮਡਗਾਰਡ ਤੇ ਸ਼ੋਅ ਇਹ ਤਿਆਰ ਕੀਤੀ ਆ ਬਸ ਇਹੀ ਇਹਦੇ ਉੱਤੇ ਰੱਖਿਆ ਬਾਕੀ ਟਰੈਕਟਰ ਸਾਰਾ ਓਰੀਜਨਲ ਹਾਂ ਬਾਕੀ ਸਾਰਾ ਟਰੈਕਟਰ ਓਰੀਜਨਲ ਆ ਮਰਗਾਰਡ ਇਹਦੇ ਆਪਾਂ ਨੋਵੋ ਵਾਲੇ ਲਾਤੇ ਸੀ ਥੋੜੀ ਜਿਹੀ ਉਹਦੇ 'ਚ ਅੰਦਰੋਂ ਮੋਡੀਫਿਕੇਸ਼ਨ ਹੋਈ ਮਰਗਾਰਡਾਂ ਦੀ ਸੈਟਿੰਗ ਕਰਨ ਵਾਸਤੇ ਇਹਦੇ ਵਿੱਚ ਉਧਰਲੇ ਪਾਸੇ ਦੇਖ ਹਾਂ ਹਨਾ ਠੀਕ ਆ ਬਈ ਤੇ ਵੇਟ ਅੰਦਰਲੇ ਸਾਈਡ ਲਾਤੇ ਹਾਂ ਵੇਟ ਆਪਾਂ ਅੰਦਰਲੀ ਸਾਈਡ ਲਾਤੇ ਸੀ ਹਾਂਜੀ ਤੇ ਮਰਗਾਰਡ ਨੂੰ ਨੋਵੋ ਦੇ ਲਾਏ ਸੀ ਬਸ ਬਾਕੀ ਇਹ ਜ਼ਿਆਦਾ ਮਰਗਾਰਡ ਤੇ ਸ਼ੋ ਉੱਥੇ ਕੰਮ ਕੀਤਾ ਸੀ ਤੇ ਸਕੰਜੇ ਤੇ ਕੰਮ ਕੀਤਾ ਜ਼ਿਆਦਾ ਇੱਕ ਨਾ ਜਿਹੜੇ ਆਹ ਤੁਹਾਡੇ ਲਾਏ ਹਨਾ ਹਾਂਜੀ ਪਾਈਪ ਤਾਂ ਨਹੀਂ ਪੱਤੀ ਲੱਗੀ ਆ ਪੱਤੀ ਲੱਗੀ ਤੇ ਪਰ ਵੇਖਣ ਜੋ ਵੀਡੀਓ ਹੀ ਦੇਖਦੇ ਐਂ ਲੱਗਦਾ ਜਿਵੇਂ ਲਾਏ ਪਾਏ ਹੁੰਦੇ ਆ ਲਾਏ ਪਾਏ ਹੁੰਦੇ ਆ ਬਹੁਤ ਵਧੀਆ ਇਹ ਵੀ ਡਿਜ਼ਾਈਨ ਆਪ ਕੀਤਾ ਹਾਂ ਬਾਈ ਇਹ ਵੀ ਡਿਜ਼ਾਈਨ ਆਪਾਂ ਆਪ ਕੀਤਾ ਸੀਗਾ ਠੀਕ ਹੈ ਤੇ ਇਹ ਜਿਵੇਂ ਆਪਾਂ ਸਪੈਸ਼ਲ ਚਾਦਰ ਤੇ ਹੀ ਮੋੜੇ ਸੀਗੇ ਠੀਕ ਹੈ ਇੱਥੇ ਆਪਾਂ ਜੋੜ ਨਹੀਂ ਲਾਇਆ ਕੋਈ ਹਾਂ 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 ਤੇ ਇਹ ਅੱਗੋਂ ਜਿਵੇਂ ਚੌੜੇ ਹੁੰਦੇ ਆ ਪਿੱਛੋਂ ਤੇ ਅੱਗੋਂ ਆ ਕੇ ਬਰੀਕ ਹੋ ਜਾਂਦੇ ਆ ਐਵੇਂ ਇਹਦੀ ਆਹ ਵਾਲੀ ਲਾਇਨ ਆ ਠੀਕ ਹੈ ਜੀ ਠੀਕ ਤੇ ਹੁਣ ਦੂਰੋਂ ਜਦੋਂ ਵੀਡੀਓ 'ਚ ਦੇਖਦੇ ਹੋ ਐਂ ਲੱਗਦਾ ਜਿਵੇਂ ਲਾਈਵ ਵੀਲ ਹੁੰਦਾ ਟਾਇਰ ਦਾ ਠੀਕ ਹੈ ਬਾਈ ਹਾਂ ਬਾਈ ਤੇ ਜਿਹੜੇ ਹੋਣ ਵਾਲੇ ਸਟੰਟ ਦਾ ਤੁਸੀਂ ਦੇਖ ਰਹੇ ਹੋ ਆਉਣ ਵਾਲੇ ਟਾਈਮ 'ਚ ਮੇਰੇ ਹਿਸਾਬ ਨਾਲ ਇੱਕ ਸਟੰਟ ਜਿਹੜਾ ਵੱਖਰਾ ਹੋਊਗਾ ਬਾਈ ਹਨਾ ਉਹਦੇ ਬਾਰੇ ਥੋੜਾ ਦੱਸ ਹੀ ਦਈਏ ਹਾਂ ਬਾਈ ਉਹ ਹੁਣ ਸਾਡੀ ਪ੍ਰੈਕਟਿਸ ਚੱਲਦੀ ਆ ਇੱਥੇ ਮੈਂ ਕਹਿੰਦਾ ਵੀ ਆਹ ਸਕੰਜਾ ਤੁਸੀਂ ਦੇਖ ਲਓ ਹਾਂਜੀ ਹਾਂਜੀ ਤੇ ਇੱਥੇ ਹੁਣ ਅਸੀਂ ਟਰੈਕਟਰ ਵੀ ਕਰਾਵਾਂਗੇ ਦੋ ਟਾਇਰਾਂ ਤੇ ਡਬਈ ਵਾਂਗੂ ਸ਼ੇਖਾਂ ਤਰ੍ਹਾਂ ਅੱਛਾ ਜੀ ਗੱਡੀਆਂ ਵੀ ਕਰਾਵਾਂਗੇ ਠੀਕ ਹੈ ਤੇ ਗੱਡੀਆਂ ਤੇ ਹੁਣ ਮੇਨ ਜੇ ਗੱਡੀਆਂ ਤੇ ਅਸੀਂ ਵਰਕ ਕਰਦੇ ਪਏ ਆ ਤੇ ਹੁਣ ਗੱਡੀ ਕਈ ਵਾਰੀ ਚਲਾਉਂਦੇ ਆ ਪੁੱਠੀ ਵੀ ਹੋ ਜਾਂਦੀ ਆ ਠੀਕ ਹੈ ਬਾਕੀ ਉਹ ਹੁਣ ਨੈਕਸਟ ਮੰਥ ਵੀਡੀਓ ਪਾਵਾਂਗੇ ਨੈਟ ਤੇ ਬਾਕੀ ਇੱਕ ਆਪਣਾ ਚੈਨਲ ਦਾ ਰੈਬਲ ਵਲੌਗਸ ਓਕੇ ਉੱਥੇ ਮੈਂ
ਤੇ ਉੱਥੇ ਬਸ ਇੱਕ ਅੱਧੇ ਦਿਨ ਚ ਵੀਡੀਓ ਆ ਜੂਗੀ ਗੱਡੀ ਆਪਾਂ ਕਿਵੇਂ ਇੱਥੇ ਕਲਾਸ ਲਾਈ ਦੀ ਆਪਦੀ। ਅੱਛਾ ਅੱਛਾ। ਤੇ ਹੁਣ ਗੱਡੀ ਤੇ ਵੀ ਵਰਕ ਚੱਲਦਾ ਨਾ, ਕੁਛ ਕੁ ਕਮੀਆਂ ਪੇਸ਼ੀਆਂ ਹੁੰਦੀਆਂ ਵੀ ਜਦੋਂ ਆਪਾਂ ਗੱਡੀ ਚਕਾਉਣੇ ਆ ਵੀ ਕੀ ਡਿਫਿਕਲਟੀ ਆਉਂਦੀਆਂ ਸਾਨੂੰ ਆਪਣਾ ਗੱਡੀ ਚਕਾਉਣ ਦੇ ਵਿੱਚ, ਉਹ ਹਜੇ ਹੱਲ ਹੁੰਦੀਆਂ ਕਰਦੇ ਪਏ ਆ। ਬਾਕੀ ਛੇ ਕੁ ਮਹੀਨਿਆਂ ਤੱਕ ਆਪਾਂ ਨੂੰ ਵੀਡੀਓ ਜਿਹੜੀਆਂ ਆਪਣੇ ਇੱਥੋਂ ਪੰਜਾਬੀ ਭਰਾਵਾਂ ਦੀਆਂ ਉਹ ਤਾਂ ਆਪਾਂ ਨੂੰ ਇੰਨੀਆਂ ਚੰਗੀਆਂ ਨਹੀਂ ਲੱਗਦੀਆਂ, ਜਦੋਂ ਆਪਾਂ ਸਟੰਟ ਵਾਲੀਆਂ ਵੀਡੀਓ ਬਾਹਰਲੀਆਂ ਦੇਖਦੇ ਆਪਾਂ ਕਹਿੰਦੇ ਕਿਆ ਬਾਤ ਯਾਰ, ਗੋਰੇ ਕਿੰਨਾ ਵਧੀਆ ਕੰਮ ਕਰਦੇ ਆ ਨਾ, ਕਿੰਨੀ ਮਿਹਨਤ ਕਰਦੇ ਆ, ਉਹ ਵੀਡੀਓ ਆਪਾਂ ਚਾਅ ਨਾਲ ਦੇਖਦੇ ਆ। ਜਦੋਂ ਆਪਣਾ ਕੋਈ ਪੰਜਾਬੀ ਭਰਾ ਇੱਥੋਂ ਵਾਲਾ ਕਰਨ ਲੱਗਦਾ ਬਾਈ ਕੰਮ, ਉਦੋਂ ਥੋੜ੍ਹਾ ਜਿਹਾ ਕਹਿੰਦੇ ਆ ਯਾਰ ਇਹ ਫਜ਼ੂਲ ਖਰਚੀ ਕਰੀ ਜਾਂਦੇ ਜਾਂ ਕੁਛ ਵੀ। ਇਹ ਫਜ਼ੂਲ ਖਰਚੀ ਨਹੀਂ ਹੁੰਦੀ ਗੀ, ਇੱਕ ਸ਼ੌਂਕ ਹੁੰਦਾ ਬੰਦੇ ਨੂੰ, ਜਿਹੜਾ ਸ਼ੌਂਕ ਆ ਉਹਦਾ ਕੋਈ ਮੁੱਲ ਵੀ ਨਹੀਂ ਹੁੰਦਾ ਹੈਗਾ, ਕਿਉਂ ਬਾਈ ਸਹੀ ਗੱਲ ਆ ਨਾ? ਸਹੀ ਗੱਲ ਬਾਈ। ਹੁਣ ਜਿਵੇਂ ਆਪਣੇ ਸਾਡੇ 20-25% ਜਿਹੜੀ ਫੋਲੋਵਰਸ ਨਾ ਉਹ ਆਊਟ ਆਫ ਕੰਟਰੀ ਦੇ ਨੇ, ਬਾਹਰ ਦੇ ਗੋਰੇ ਨੇ, ਠੀਕ ਹੈ, ਉਹ ਵੀ ਚੀਜ਼ਾਂ ਦੇਖਦੇ ਆ ਹਾਂ ਵੀ ਟਰੈਕਟਰ ਕਿਵੇਂ ਚਕਾ ਲੈਂਦੇ ਆ, ਕਿਵੇਂ ਘੁਮਾਉਂਦੇ ਆ ਟਰੈਕਟਰ ਚਕਾ ਕੇ, ਹਾਂ, ਤੇ ਉਹ ਇਸ ਚੀਜ਼ ਨੂੰ ਐਪਰੀਸ਼ੀਏਟ ਬਹੁਤ ਕਰਦੇ ਆ। ਗੋਰਿਆਂ ਦੇ ਕਮੈਂਟ ਵੀ ਆਉਂਦੇ ਆ ਵਧੀਆ, ਬਾਈ ਦੇ ਜਿਹੜਾ ਇੰਸਟਾ ਵਾਲਾ ਵਾ, ਇੰਸਟਾ ਦੇ ਕਮੈਂਟ ਵੀ ਸ਼ਾਇਦ ਤੁਸੀਂ ਚੈੱਕ ਵੀ ਕਰ ਸਕਦੇ ਆ ਵੀ ਉੱਥੇ ਕਮੈਂਟ ਜਿਹੜੇ ਆਉਂਦੇ ਆ ਬਾਹਰ ਲਿਆਂ ਦੇ, ਉਹ ਆਉਂਦੇ ਆ ਵੀ ਉਹ ਐਪਰੀਸ਼ੀਏਟ ਕਰਦੇ ਆ ਚੀਜ਼ ਨੂੰ ਕਿ ਯਾਰ ਵਾਕਈ ਬਹੁਤ ਵਧੀਆ ਕੰਮ ਕਰ ਰਹੇ ਆ ਨਾ। ਹਾਂ ਬਾਈ ਬਾਈ, ਜਿਵੇਂ ਮੈਂ ਮਿਊਜ਼ਿਕ ਲਾਈਨ ਨਾਲ ਸੰਬੰਧ ਰੱਖਦਾ ਥੋੜ੍ਹਾ ਜਿਹਾ, ਹਾਂਜੀ, ਤੇ ਮੈਂ ਨਾ ਓਮੇਗਲ ਚਲਾਉਣਾ ਹੁੰਦਾ, ਹਾਂਜੀ, ਤੇ ਮੈਂ ਜਿਵੇਂ 2-3 ਘੰਟੇ ਉੱਥੇ ਪਤਾ ਲੱਗਦਾ ਰਹਿੰਦਾ ਵੀ ਮੈਂ ਕਿਉਂਕਿ ਰੈਪ ਕਰਦਾ ਮੈਂ ਉੱਥੇ ਲਾਈਵ ਹੁੰਦਾ, ਓਕੇ, ਤੇ ਉੱਥੇ ਕਈ ਗੋਰੇ ਆ ਜਾਂਦੇ ਆ, ਇੱਕ ਤਾਂ ਜਿਵੇਂ ਆਪਣਾ ਸਿੱਧੂ ਭਰਾ ਆ ਉਹਦੇ ਵਾਸਤੇ ਆਪਣੀ ਟਰਬਾਂ ਨੂੰ ਜਾਣਦੇ ਆ ਸਾਰੇ, ਹਾਂਜੀ ਹਾਂਜੀ, ਤੇ ਦੂਜਾ ਉਹ ਮੈਨੂੰ ਪੁੱਛਦੇ ਆ ਜਿਵੇਂ ਮੈਂ ਇੰਸਟਾ ਅਕਾਊਂਟ ਜੇ ਉਹਨਾਂ ਨੂੰ ਦੱਸਾਂ ਬਹੁਤ ਖੁਸ਼ ਹੁੰਦੇ ਆ, ਐਪਰੀਸ਼ੀਏਟ ਕਰਦੇ ਆ ਬਾਈ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਜੇ, ਵੀ ਇੱਕ ਆਪਾਂ ਕਹਿ ਦਈਏ ਵੀ ਪੰਗੇ ਹੋਰ ਗੱਲ ਹੁੰਦੀ ਆ, ਇੱਕ ਸਿੱਖ ਕੇ ਬਸ ਜਿਹੜਾ ਸਾਡਾ ਫ੍ਰੀ ਟਾਈਮ ਹੁੰਦਾ ਆ ਉਹ ਸਾਨੂੰ ਇੱਥੇ ਸਕੂਨ ਆਉਂਦਾ ਆ, ਹਾਂਜੀ, ਟਰੈਕਟਰ 'ਚ ਖੇਤਾਂ 'ਚ ਵਧੀਆ, ਬਿਲਕੁਲ, ਤੇ ਆਉਣ ਵਾਲੇ ਟਾਈਮ 'ਚ ਜਦੋਂ ਆਹ ਤਾਂ ਸ਼ੁਰੂ ਹੋ ਹੀ ਗਿਆ ਵਾ, 1-2 ਮਹੀਨਿਆਂ ਦੇ ਵਿੱਚ ਗੱਡੀ ਵਾਲਾ ਵੀ ਹੋ ਜੂਗਾ, ਹਾਂਜੀ ਬਾਈ, ਤੇ ਜਿਹੜਾ ਆਉਣ ਵਾਲੇ ਟੂਰਨਾਮੈਂਟਾਂ ਦੇ ਜਾਂ ਕਿਤੇ ਇਹੋ ਜਿਹੀ ਜਗ੍ਹਾ 'ਤੇ ਆਇਆ ਕਰੋਗੇ ਜਦੋਂ ਉਹ ਡਬਲ ਸਟੰਟ ਮਿਲਿਆ ਕਰਨਗੇ, ਗੱਡੀ ਵਾਲਾ ਵੀ ਮਿਲਿਆ ਕਰੂਗਾ ਅਤੇ ਨਾਲ ਦੀ ਨਾਲ ਟਰੈਕਟਰ ਵਾਲਾ ਤਾਂ ਹੈਗਾ, ਹਾਂਜੀ, ਟਰੈਕਟਰ ਵੀ ਦੋ ਟਾਇਰਾਂ 'ਤੇ ਚਲਾਵਾਂ ਕਰਾਂਗੇ, ਹਾਂਜੀ, ਅਤੇ ਟਰੈਕਟਰ ਦਾ ਥੋੜ੍ਹਾ ਜਿਹਾ ਵਰਕ ਉਸ ਹਿਸਾਬ ਨਾਲ ਅਗਲਾ ਇਹਦੇ ਹਿੱਸੇ ਦਾ ਕਰਾਂਗੇ, ਠੀਕ ਹੈ, ਦੋ ਟਾਇਰਾਂ ਦੇ ਵਧੀਆ ਚੱਲੇ ਟੁੱਟੇ ਨਾ ਕੁਛ, ਹਾਂਜੀ ਹਾਂਜੀ, ਅਤੇ ਕੋਈ ਨਹੀਂ, ਬਾਕੀ ਸਟੰਟ ਫਿਰ ਨਵੇਂ ਤਰੀਕੇ ਦੇ ਤਾਂ ਬਿਲਕੁਲ। ਤੇ ਬਾਈ ਜਿਹੜੀ ਆ ਉੱਪਰਲਾ ਡਿਜ਼ਾਈਨ ਕੀਤਾ ਬਾਈ, ਸੇਫਟੀ ਵਾਸਤੇ ਕੀਤਾ ਜਾਂ ਕੀ ਇਹਦੇ ਵਿੱਚ? ਹਾਂ ਬਾਈ, ਇਹ ਸੇਫਟੀ ਵਾਸਤੇ ਸੀਗਾ। ਅੱਛਾ, ਤੇ ਬਸ ਫਿਰ ਇਹਦੇ ਤੇ ਆਪਾਂ ਥੋੜੇ ਜਿਹੇ ਕੰਡੇ ਜੇ ਲਾ ਤੇ ਕਹਿ ਦਈਏ ਵੀ ਉਹ ਡਰਾਈਵਰ ਲੁੱਕ ਦੇ ਦਿੱਤੀ, ਪੂਰਾ ਉਹ ਗਰ ਵਾਲਾ ਪੂਰਾ ਕੰਮ ਕਰ ਲਿਆ, ਕੰਮ ਕਰਤਾ, ਠੀਕ ਆ, ਤੇ ਬਸ ਬਾਕੀ ਤਾਂ ਇਹਨੂੰ ਆਪਾਂ ਸੇਫਟੀ ਵਾਸਤੇ ਹੀ ਵਰਤਿਆ ਸੀ ਸਕੰਜਾ, ਠੀਕ ਹੈ, ਊਂ ਤਾਂ ਯੂ ਵੀ ਲਾ ਸਕਦੇ ਸੀ, ਫਿਰ ਤੁਹਾਨੂੰ ਪਤਾ ਵੀ ਆਪਾਂ ਕੰਮ ਡਿਫਰੈਂਟ ਕਰਨਾ ਗਾ, ਹਾਂਜੀ, ਵੀ ਥੋੜ੍ਹਾ ਜਿਹਾ ਦੂਰੋਂ ਵਧੀਆ ਲੱਗੇ ਟਰੈਕਟਰ, ਠੀਕ ਹੈ, ਤੇ ਤਾਂ ਕਰਕੇ। ਇੱਕ ਬਾਈ ਹੋਰ ਗੱਲ ਆ, ਜਿਹੜੇ ਟਰਬੋ ਵਾਲੀ ਗੱਲ, ਹਾਂਜੀ ਬਾਈ, ਵੀ ਟਰਬੋ ਲਾਇਆ ਇਹਦੇ 'ਚ? ਨਾ ਨਾ, ਟਰਬੋ ਨਹੀਂ ਲਾਇਆ, ਟਰਬੋ ਇਹਦੇ ਕੰਪਨੀ ਵੱਲੋਂ ਹੀ ਆਉਂਦਾ ਛੋਟਾ ਜਿਹਾ। ਅੱਛਾ, ਤੇ ਉਹ ਨੋਰਮਲੀ ਹੁੰਦਾ ਗਾ, ਆਮ ਟਰੈਕਟਰਾਂ 'ਤੇ ਵੀ ਹੁੰਦਾ ਉਹ, ਹਾਂਜੀ, ਤੇ ਉਹੋ ਹੀ ਆ। ਬਾਕੀ ਨਾ ਟਰਬੋ ਕਈ ਆਪਾਂ ਨੂੰ ਭਰਾ ਵੀ ਮੈਸੇਜ ਕਰਦੇ ਸੀ ਬਾਈ ਤੁਸੀਂ ਪੰਪ ਦਾ ਕੰਮ ਕਰਾਓ ਜਾਂ ਟਰਬੋ ਲਾਓ ਵੀ ਇਹ ਦਬਦਾ ਟਰੈਕਟਰ। ਅਸਲ 'ਚ ਨਾ ਜੇ ਆਪਾਂ ਟਰਬੋ ਲਾ ਦਈਏ ਇਹਦੇ 'ਚ ਪਾਵਰ ਬਹੁਤ ਵੱਧ ਜਾਣੀ ਆ, ਪਾਵਰ ਇਹਦੇ 'ਚ ਅੱਗੇ ਹੀ ਬੜੀ ਆ, ਜਦੋਂ ਟਰੈਕਟਰ ਸਟੰਟ ਕਰਾਉਣੇ ਆ ਫਿਰ ਇੰਨੀ ਪਾਵਰ ਸਾਂਭਦੀ ਨਹੀਂ ਉੱਥੇ ਬੰਦੇ ਤੋਂ, ਘੁੰਮਦਾ ਤੇ ਅੱਗੇ ਭੰਭੀਰੀ ਤਾਂ ਨਾ ਜਦੋਂ ਘੁੰਮਦਾ, ਤੇ ਤਾਂ ਕਰਕੇ ਉਹਦਾ ਟਰਬੋ ਆਪਾਂ ਲਾਉਣ ਦਾ ਫਾਇਦਾ ਹੁੰਦਾ ਜੇ ਆਪਾਂ ਟੋਚਰ ਪਾਉਣੇ ਜਾਂ ਤਵੀਆਂ ਮੁਕਾਬਲਿਆਂ 'ਚ ਲੈ ਕੇ ਜਾਂਦੇ, ਇਹਨੂੰ ਦਬਣਾ ਵੀ ਜ਼ਰੂਰੀ ਆ ਜਦੋਂ ਆਪਾਂ ਚੱਕਿਆ ਹੋਇਆ ਟਰੈਕਟਰ ਹੈ ਨਾ, ਵੀ ਥੋੜ੍ਹਾ ਜਿਹਾ ਆਪਾਂ ਨੂੰ ਮੌਕਾ ਵੀ ਮਿਲੇ ਵੀ ਆਪਾਂ ਗੇਅਰ ਸ਼ਿਫਟ ਕਰਨਾ ਜਾਂ ਬ੍ਰੇਕ ਕਿਹੜੀ ਨੱਪੀਏ, ਮਾਈਂਡ ਜੇ ਇੱਕੇ ਵਾਰੀ ਟਰਬੋ ਨਾਲ ਖੜਾ ਹੋ ਕੇ ਟਰੈਕਟਰ ਫੁੱਲ ਇੱਕੇ ਲਖਤ ਭੱਜ ਉੱਠਿਆ ਫਿਰ ਥੋੜ੍ਹਾ ਜਿਹਾ ਉਹ ਬਿਲਕੁਲ ਬਿਲਕੁਲ ਇੰਨਾ ਉਹ ਦਿਮਾਗ ਇੰਨੀ ਛੇਤੀ ਵਰਕ ਨਹੀਂ ਕਰਦਾ ਨਾਲ ਦੀ ਨਾਲ। ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਬਾਕੀ ਆਉਣ ਵਾਲਾ ਟਾਈਮ ਜਿਹੜਾ ਉਹ ਆਉਣ ਵਾਲੇ ਟਾਈਮ 'ਚ ਤੁਸੀਂ ਸਟੰਟ ਦੇਖਦੇ ਰਹੋਗੇ, ਤੇ ਬਾਕੀ ਇੰਸਟਾ ਦੇ ਦੇਖਦੇ ਰਹਿੰਦੇ ਹੋ ਮੇਰੇ ਹਿਸਾਬ ਨਾਲ ਬਾਈ, ਸਾਲ 1.5 ਸਾਲ ਹੋ ਗਿਆ। ਹਾਂ ਬਾਈ, ਸਾਲ ਹੋ ਚੱਲਿਆ। ਹਾਂ, ਤੇ ਸਾਲ ਹੋ ਗਿਆ ਸਟੰਟ ਕਰਾਉਂਦਿਆਂ ਨੂੰ। ਠੀਕ ਹੈ, ਇਹ ਸਪੈਸ਼ਲ ਸਟੰਟ ਵਾਸਤੇ ਰੱਖਿਆ ਟਰੈਕਟਰ? ਹਾਂ ਬਾਈ, ਇਹ ਲਿਆ ਹੀ ਸਟੰਟ ਵਾਸਤੇ ਸੀਗਾ। ਅੱਛਾ, ਹਾਂ, ਠੀਕ ਹੈ ਠੀਕ ਹੈ। ਤੇ ਬਾਕੀ ਵੀ ਬਾਈ ਉਹਨਾਂ ਨੂੰ ਆਉਣ ਵਾਲੇ ਟਾਈਮ 'ਚ ਫੋਲੋ ਕਰਿਓ, ਜੇ ਕੋਈ ਵੀ ਟੂਰਨਾਮੈਂਟ 'ਤੇ ਜਿਵੇਂ ਅੱਗੇ ਵੀ ਸਟੰਟ ਵਾਲੇ ਕਾਫੀ ਮੁੰਡੇ ਹੋਰ ਵੀ ਹੈਗੇ ਆ, ਤੇ ਹੁਣ ਬਾਈ ਉਹਨਾਂ ਵੀ ਆਪਦਾ ਪੂਰਾ ਜ਼ੋਰ ਸ਼ੋਰ ਨਾਲ ਤੇ ਸ਼ੁਰੂ ਕਰਨ ਲੱਗੇ। ਹਾਂ ਬਾਈ, ਹਾਂ ਹਾਂ, ਹੈ ਨਾ, ਕਿਉਂਕਿ ਲੋਕ ਫੋਨ ਬਾਈਆਂ ਦੇ ਮੁੰਡਿਆਂ ਦੇ ਬਹੁਤ ਆਉਂਦੇ ਆ ਬਾਈ, ਸਟੰਟ ਟਰੈਕਟਰ ਵੇਖਣਾ ਅਸੀਂ ਲੈ ਕੇ ਆਓ, ਤੇ ਹੁਣ ਜਿੱਥੇ ਵੀ ਹੁਣ ਟੂਰਨਾਮੈਂਟ ਸ਼ੁਰੂ ਹੋ ਜਾਣੇ ਆ, ਜਿੰਨੇ ਵੀ ਸੱਦਣਾ ਫੋਨ ਕਰੋ ਆਪਾਂ ਆ ਜਾਣਾ ਸਾਡੇ ਵਾਸਤੇ, ਬਿਲਕੁਲ, ਜਦੋਂ ਮਰਜ਼ੀ। ਠੀਕ ਆ ਬਾਈ, ਬਹੁਤ ਧੰਨਵਾਦ। ਕੋਈ ਨਹੀਂ ਬਾਈ।
धन्यवाद दोस्तों वीडियो देखने लिए। तो बाकी कमेंट के जरूर दस्यो वीडियो कहो जी लगी, ट्रैक्टर तुहानू लुक कहो जी लगी। लुक बहुत ही वधिया जिहड़ी, तां करके मैं भी आख्या चलो वीडियो एक जरूर शूट की जाए। वीडियो देखने लिए बहुत धन्यवाद जी।